ਗੁਰਮੁਖ ਸੱਜਣੋ ਪਿਆਰਿਓ, ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਕਿ ਪਰਮ ਪਿਤਾ ਪਰਮਾਤਮਾ ਦੁਆਰਾ, ਉਸ ਅਕਾਲ ਪੁਰਖ ਦੁਆਰਾ ਸਾਨੂੰ ਮਨੁੱਖਾ ਜਨਮ ਪ੍ਰਾਪਤ ਹੋਇਆ ਹੈ। ਮਨੁੱਖਾ ਜਨਮ ਜੋ ਸਭ ਤੋਂ ਉੱਤਮ, ਜੋ ਹੀਰਾ ਰੂਪੀ ਦੇਹ ਦੀ ਸਾਨੂੰ ਪ੍ਰਾਪਤੀ ਹੋਈ ਹੈ, ਇਸ ਦੀ ਸਾਨੂੰ ਕਦਰ ਕਰਨੀ ਚਾਹੀਦੀ ਹੈ। ਕਿਸੇ ਖਾਸ ਟਿਕਾਣੇ 'ਤੇ ਪੁੱਜਣ ਵਾਸਤੇ ਸਾਡਾ ਕੋਈ ਖਾਸ ਮੁੱਦਾ, ਸਾਡਾ ਕੋਈ ਖਾਸ ਨਿਸ਼ਾਨਾ ਕਿ ਅਸੀਂ ਉੱਥੇ ਪੁੱਜ ਸਕੀਏ, ਜ਼ਰੂਰ ਹੋਣਾ ਚਾਹੀਦਾ ਹੈ। ਸੱਜਣੋ, ਇਸ ਦੁਨੀਆਂ ਦੇ ਵਿੱਚ ਦੋ ਤਰ੍ਹਾਂ ਦੇ ਆਦਮੀ ਮੰਨੇ ਗਏ ਨੇ, ਦੋ ਤਰ੍ਹਾਂ ਦੇ ਇਨਸਾਨ ਮੰਨੇ ਜਾਂਦੇ ਹਨ। ਇੱਕ ਤਾਂ ਉਹ ਕਿ ਜਿੱਧਰ ਨੂੰ ਸੰਸਾਰ ਜਾਂਦਾ ਹੈ ਉਸ ਪਾਸੇ ਤੁਰੇ ਜਾਂਦੇ ਨੇ, ਭਾਵੇਂ ਉਹ ਪਾਸਾ ਚੰਗਾ ਹੋਵੇ, ਭਾਵੇਂ ਉਹ ਪਾਸਾ ਮਾੜਾ ਹੋਵੇ, ਥਾਂ ਉੱਚਾ ਹੋਵੇ ਭਾਵੇਂ ਨੀਵਾਂ ਹੋਵੇ, ਉਹਨਾਂ ਦੀ ਆਪਣੀ ਕੋਈ ਸੋਚ ਨਹੀਂ ਹੁੰਦੀ। ਜਿੱਧਰ ਨੂੰ ਦਰਿਆ ਚੱਲਦਾ ਹੈ, ਕੱਖ ਕਾਨੇ ਫੂਸ ਉੱਧਰ ਨੂੰ ਰੁੜੇ ਜਾਂਦੇ ਨੇ। ਇੱਕ ਤਾਂ ਇਸ ਤਰ੍ਹਾਂ ਦੇ ਇਨਸਾਨ ਹੁੰਦੇ ਹਨ, ਦੂਸਰੇ ਉਹ ਆਦਮੀ ਹੁੰਦੇ ਹਨ ਜੋ ਆਪਣੀ ਦਲੀਲ ਦੇ ਮਾਲਕ ਹੁੰਦੇ ਹਨ। ਉਹ ਪੱਥਰ ਦੀ ਤਕੜੀ ਚਟਾਨ ਵਾਂਗ ਆਪਣਾ ਸਿਰ ਚੁੱਕ ਕੇ ਭਾਵ ਖੜ੍ਹੇ ਰਹਿੰਦੇ ਹਨ। ਉਹ ਪਾਣੀ ਦੇ ਰੋੜ ਵਿੱਚ ਨਹੀਂ ਆਉਂਦੇ, ਭਾਵ ਪਾਣੀ ਦੇ ਬਹਾਅ ਦੇ ਵਿੱਚ ਨਹੀਂ ਆਉਂਦੇ। ਉਹ ਨਿਰਾਪੁਰਾ ਲੋਕਾਂ ਵੱਲ ਨਹੀਂ ਦੇਖਦੇ, ਲੋਕਾਂ ਦੇ ਮਗਰ ਨਹੀਂ ਲੱਗਦੇ। ਉਹ ਦੇਖਦੇ ਹਨ ਕਿ ਪੜ੍ਹਾਈ ਕਿੱਧਰ ਹੈ, ਚੰਗਿਆਈ ਕਿੱਧਰ ਹੈ, ਚੰਗਾ ਰਸਤਾ ਕਿੱਧਰ ਹੈ, ਜਿਸ ਵਿੱਚ ਸਾਡਾ ਜੀਵਨ ਸਹੀ ਮਾਰਗ 'ਤੇ ਚੱਲ ਸਕੇ ਅਤੇ ਸਾਡਾ ਜੀਵਨ ਸੁਧਰ ਸਕੇ। ਯਾਨੀ ਆਪਣੀ ਦਲੀਲ ਦੇ ਆਪ ਮਾਲਕ ਹੁੰਦੇ ਹਨ। ਔਰ ਇਹ ਸਮਝਣਾ ਕਿ ਦਿਮਾਗ ਪਰਮ ਪਿਤਾ ਨੇ ਸਭ ਨੂੰ ਦਿੱਤੇ ਹੋਏ ਹਨ, ਕਿ ਇਹਦੇ ਨਾਲ ਕੁਝ ਸੋਚਣਾ ਸਮਝਣਾ ਚਾਹੀਦਾ ਹੈ ਕਿ ਜਿੱਧਰ ਨੂੰ ਮੈਂ ਜਾਂਦਾ ਹਾਂ ਇਹ ਰਸਤਾ ਕੋਈ ਉਲਟਾ ਤਾਂ ਨਹੀਂ ਹੈ।